सिख पंथ नूं एक रंगदार सिउंक लगी हुई आ। अज रंगदार सिउंक तो भाव मेरा रणजीत सिंह ढडरियां वाला अपनी मां बाप की उम्र तो वड्डे बजुर्गां दा एक बाबे दे रूप दे विच उहनां तों मत्थे भी टिकाए भाई दे रूप दे विच पैदा हो गया जिथे पग दा जिहड़ा गोल वाला स्टाइल सीगा वह बदल के दूसरे तरह की एक नवे तरह की स्टाइल नवे तरह के चोले रंग बिरंगे तुसी देखे होने गए तुहानू खेडियां करदा दिखाई दिता होगा कदी एक किसी केलिया वाली रेहड़ी ते जाके खड़ गया उत्थे इह दिखाई दिता होगा ते उदों इहनू एजेंसियां ने जिहड़ा है वह पूरी तरह के नाल दबका लिया। वैसे ये शुरू तो ही उन्होंने अंडर प्रैशर सीगा उन्होंने जिहड़ी बोली बोलता सीगा कोई ट्रैक्टर लै आउंदा भी भाई ट्रैक्टर के उत्ते बाबा जी बैठणगे तो साडा ट्रैक्टर बहुत वधिया चलूगा। मैं तो एक बंदे नूं सवाल करता सी कि भाई तेरा ट्रैक्टर बिना डीजल तो ते मोटरसाइकिल पेट्रोल तो बगैर चल जूगा बाबे दे बिठाया। टीवी 16 टोरंटो देख रहे सारे दर्शकों नूं मेरे वालों यानी कि कैसपाल वालों सत श्री अकाल जी। अज आपां एक खास विषय के उत्ते जिहड़ी है तुहाडे नाल गलबात करनी आ। आम तौर दे उत्ते असीं कुछ अजिहे प्रोग्राम तुहाडे नज़र च पेशकश करन दी कोशिश करदे आ जिहड़ी कि शायद दूसरा मीडिया थोड़ा जिहा ग्रेज करदा। असीं सच नूं हमेशा जिहड़ा है वह पहल दिंदे आ ते सच ही बोलना जिहड़ा है असीं अपने प्लेटफॉर्म दे उत्ते जिहड़ा है वह पसंद करदे आ क्योंकि अगर सच जिहड़ा है वह असीं अगे अपने दर्शकों तक पहुँचावांगे तां वह जिहड़ा एक खास तरह की इनफॉर्मेशन जिहड़ी आ वह पहुँचती हैगी आ। आओ आपां अज दे एक खास टॉपिक वल चलदे आ। अज दा जिहड़ा टॉपिक मैं लिया हैगा सिख पंथ नूं एक रंगदार सिउंक लगी हुई आ। एक सिउंक की गल तुहाडे नाल अज मैं करांगा जिहड़ी रंगदार सिउंक जो तुसीं रंगदार सिउंक की लफ़ज़ सुनदे हो शायद तुहाडा भी उस समय मत्था ठणकिया होवे उस समय तुहानूं भी लग्या होवे किसे खास रंगदार सिउंक की गल होण लगी है ते वाकई एक रंगदार सिउंक की गल होण लग पई आ। अज रंगदार सिउंक तो भाव मेरा रणजीत सिंह ढडरियां वाला जिहड़ा सिक्खी सरूप दे विच सिख पंथ नूं बड़ी वड्डी ढा जिहड़ी आ उह ला रिहा हैगा। आपां इहदे उत्ते गल इस करके करनी तुहाडे नाल चाही आ कि इह लंबे समें तों सिक्खी सरूप च गुरु ग्रंथ साहिब दा ओट आसरा लै के ते इह अजिहियां गतिविधियां करदा कि जिहड़ियां सिख पंथ दे सिधांत सिख पंथ दे बिल्कुल उल्ट ने। इस नूं रंगदार सिउंक दा नाम है इस करके दित्ता क्योंकि पहलां चिट्टी सिउंक बथेड़ी चंबड़ गई आ जिहड़ी चिट्टी सिउंक ने नुकसान किया इस तरह के नाल हुण रंगदार सिउंक के रूप के सिख पंथ नूं जो चंबड़िया उहदे ते गलबात करनी बनती सी। आपां गल कर लैने आ जदों इहदा बचपन जिहड़ा बीतिया उह एक राणा साहिब वालिआं दे जिहड़ा एक डेरे दे विच इहदा बचपन बीतिया फिर इहने एक अपना डेरा जिहड़ा चलाया जिहनूं नां दित्ता परमेश्वर द्वार। सो परमेश्वर द्वार दे उत्ते जदों इह आ के बैठा इहने बिल्कुल मुंडू जिहा सी बिल्कुल छोटी उम्र सी ते एकदम इस नूं जिहड़ा है वह मशहूरी मिल गई यानी कि इहनूं एक पबलिक दे विच एक स्पेस खाली सी उस समय इहनूं जिहड़ा वह जगह मिल गई उस जगह का इहने फायदा उठाउंदे होए अपनी मां बाप की उम्र तो वड्डे बजुर्गों का जिहड़ा इहने सत्कार ना करदिआं होइआं एक बाबे दे रूप दे विच उहनां कोल मत्थे भी टिकाए अपने जन्मदिन भी मंगाए केक भी कटवाए सब कुछ किया इहने उहनां दिनां दे विच। बाबे तो किहड़े वक्त ये अपग्रेड भाई दे रूप दे विच पैदा हो गया जिथे पग दा जिहड़ा गोल वाला स्टाइल सीगा वह बदल के दूसरे तरह की एक नवे तरह की स्टाइल नवे तरह के चोले रंग बिरंगे तुसीं देखे होने गए कदी कुत्तिआं नूं अपने आले दुआले बिठा के ये तुहानूं खेडियां करदा दिखाई दिता होगा कदी एक किसी केलिया वाली रेहड़ी ते जाके खड़ गया उत्थे इह दिखाई दिता होगा कदी किसी अपने जिहड़े इहदे नाल उत्थे इहदे फॉलोअर्स ने जिहड़े इहदे चेले चपटे ने उहनां दे ढड्डां दे विच घसुन मारदा तुहानूं दिखाई दिता होगा।
ਇਹ ਸਿੱਖ ਪੰਥ ਦੇ ਪ੍ਰਚਾਰਕ ਦੇ ਗੁਣ ਤੁਹਾਨੂੰ ਮੈਂ ਦੱਸ ਰਿਹਾ ਕਿ ਇਹ ਗੁਣ ਹੋ ਸਕਦੇ ਆ ਸਿੱਖ ਪੰਥ ਦੇ ਪ੍ਰਚਾਰਕ ਦੇ। ਸਾਡਾ ਸਵਾਲ ਇਹ ਨਹੀਂ ਕਿ ਇਹ ਨਿੱਜੀ ਤੌਰ ਦੇ ਉੱਤੇ ਕੀ ਕਰਦਾ, ਬਾਕੀ ਚੀਜ਼ ਕੀ ਕਰਦਾ ਹੈਗਾ। ਸਾਡਾ ਸਵਾਲ ਇਹ ਆ ਕਿ ਸਿੱਖ ਪੰਥ ਨੂੰ ਜਿਹੜਾ ਇਹ ਰੰਗਦਾਰ ਸਿਉਂਕ ਲੱਗੀ ਆ ਉਹਦਾ ਨੁਕਸਾਨ ਕੀ ਹੋ ਰਿਹਾ। ਉਹਦਾ ਨੁਕਸਾਨ ਇਹ ਹੋ ਰਿਹਾ ਕਿ ਇਹ ਸਿੱਖ ਵਿਰੋਧੀ ਗਤੀਵਿਧੀਆਂ 'ਚ ਲਗਾਤਾਰ ਸ਼ਾਮਿਲ ਆ। ਇਹਨੂੰ ਯਾਦ ਹੋਏਗਾ ਕਿ ਜਦੋਂ ਇਹ ਕੋਟਕਪੂਰੇ ਵਾਲਾ ਕਿੱਸਾ ਹੋਇਆ ਸੀ ਤਾਂ ਉਦੋਂ ਇਹਨੂੰ ਏਜੰਸੀਆਂ ਨੇ ਜਿਹੜਾ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਦਬਕਾ ਲਿਆ। ਵੈਸੇ ਇਹ ਸ਼ੁਰੂ ਤੋਂ ਹੀ ਉਹਨਾਂ ਦੇ ਅੰਡਰ ਪ੍ਰੈਸ਼ਰ ਸੀਗਾ, ਉਹਨਾਂ ਦੀ ਜਿਹੜੀ ਬੋਲੀ ਬੋਲਦਾ ਸੀਗਾ। ਇਹਨੇ ਪਹਿਲਾਂ ਲੋਕ ਜੋੜਨ ਵਾਸਤੇ ਬਹੁਤ ਕੁਝ ਕੀਤਾ, ਅੱਜ ਵੀ ਇਹ ਗੱਲ ਕਹਿੰਦਾ ਕਿ ਮੈਂ ਬਥੇਰਿਆਂ ਨੂੰ ਅੰਮ੍ਰਿਤ ਛਕਾਉਣਾ, ਪਰ ਇਹਦੇ ਛਕੇ ਹੋਏ ਅੰਮ੍ਰਿਤ ਲੋਕਾਂ ਦੇ ਸ਼ਰੇਆਮ ਸੋਸ਼ਲ ਮੀਡੀਆ ਦੇ ਵਾਲ ਕੱਟਦੇ ਵੀ ਦਿਖਾਈ ਦਿੱਤੇ ਗਏ, ਸਭ ਕੁਝ ਕਰਦੇ ਦਿਖਾਈ ਜਿਹੜੇ ਦਿੱਤੇ ਗਏ। ਇਹਦੇ ਅੰਦਰਲੇ ਕਾਰਨਾਮੇ ਬੜੇ ਨੇ ਜਿਹੜੇ ਕਿ ਮੈਨੂੰ ਨਹੀਂ ਲੱਗਦਾ ਕਿ ਸਾਡੇ ਵਰਗੇ ਸਹਿਰਦ ਪਲੇਟਫਾਰਮ ਦੇ ਉੱਤੇ ਗੱਲ ਕਰਨੀ ਜਿਹੜੀ ਆ ਉਹ ਸਾਨੂੰ ਕੋਈ ਸ਼ੋਭਾ ਜਿਹੜੀ ਆ ਉਹ ਦਿੰਦੀ ਹੈਗੀ। ਬਹੁਤ ਕੁਛ ਹੋਰ ਹੈਗਾ, ਪਰ ਸਾਡਾ ਜਿਹੜਾ ਮਕਸਦ ਇਹਦੇ 'ਤੇ ਗੱਲ ਕਰਨ ਦਾ ਉਹ ਇਹ ਆ ਕਿ ਸਿੱਖ ਪੰਥ ਨੂੰ ਜਿਹੜੀ ਢਾਲ ਆ ਰਿਹਾ, ਇਹਨੇ ਅਕਾਲ ਤਖਤ ਸਾਹਿਬ ਨੂੰ ਵੀ ਚੈਲੰਜ ਕੀਤਾ, ਇਹਨੇ ਸਰੋਵਰਾਂ ਨੂੰ ਵੀ ਚੈਲੰਜ ਕੀਤਾ, ਇਹਨੇ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਦੀ ਬਾਣੀ ਦੀ ਵਿਆਖਿਆ ਕੱਚੇ ਤੌਰ ਦੇ ਉੱਤੇ ਅਲੱਗ ਰੂਪ ਵਿੱਚ ਕਰਕੇ ਲੋਕਾਂ ਨੂੰ ਭਰਮਾਉਣ ਦੀ ਜਿਹੜੀ ਕੋਸ਼ਿਸ਼ ਹੁਣ ਤੱਕ ਕੀਤੀ ਆ, ਅਤੇ ਜਿਹੜੇ ਇਹਦੇ ਫਾਲੋਅਰਸ ਨੇ ਉਹ ਇਸ ਨੂੰ ਇੱਕ ਅਪਗ੍ਰੇਡ ਅਤੇ ਬਹੁਤ ਸੁਲਝਿਆ ਅਤੇ ਸਿਆਣਾ ਸਮਝਦੇ ਨੇ। ਉਹਨਾਂ 'ਚ ਕਈ ਬੰਦੇ ਪੜ੍ਹੇ ਲਿਖੇ ਨੇ, ਉਹ ਕਹਿੰਦੇ ਨੇ ਜੀ ਇਹ ਗੱਲ ਬਹੁਤ ਪਤੇ ਦੀ ਕਰਦਾ। ਮੈਨੂੰ ਕਈ ਵਾਰੀ ਉਹਨਾਂ ਦੇ ਦਿਮਾਗ ਦੇ ਉੱਤੇ ਥੋੜ੍ਹਾ ਜਿਹਾ ਸ਼ੰਕਾ ਹੋ ਜਾਂਦਾ ਕਿ ਭਾਈ ਜੇ ਤੁਹਾਨੂੰ ਇੱਕ ਕੁਛ ਕੁ ਪੜ੍ਹਿਆ ਹੋਇਆ ਬੰਦਾ, ਪਤਾ ਨਹੀਂ ਕਿੰਨੀਆਂ ਕੁ ਪੜ੍ਹਿਆ, ਜੇ ਤੁਹਾਨੂੰ ਉਹ ਭਰਮਾਉਣ ਦੇ ਵਿੱਚ ਕਾਮਯਾਬ ਹੋ ਗਿਆ ਤਾਂ ਫਿਰ ਤੁਹਾਨੂੰ ਆਪਣੇ ਦਿਮਾਗ ਦਾ ਇਲਾਜ ਜ਼ਰੂਰ ਕਰਾਉਣਾ ਚਾਹੀਦਾ ਹੈਗਾ। 80-80 ਹਜ਼ਾਰ ਲੱਖ ਲੱਖ ਰੁਪਏ ਦੇ ਜੁੱਤੇ ਪਾ ਕੇ ਅਤੇ ਲਗਾਤਾਰ ਇਹ ਰੰਗ ਬਿਰੰਗੇ ਚੋਲੇ ਪਾ ਕੇ, ਰੰਗ ਬਿਰੰਗੇ ਜਿਹੜੇ ਉਹ ਕੱਪੜੇ ਪਾ ਕੇ, ਪਿੰਕ ਕਲਰ ਦੀਆਂ ਚੁੰਨੀਆਂ ਲੈ ਕੇ ਜਦੋਂ ਇਹ ਘੁੰਮਦਾ, ਇਹਦਾ ਪ੍ਰਭਾਵ ਸਿੱਖ ਪੰਥ ਦੇ ਪ੍ਰਚਾਰਕਾਂ 'ਤੇ ਕਿਹੋ ਜਿਹਾ ਜਾਂਦਾ ਜਾਂ ਸਿੱਖ ਪੰਥ 'ਚ ਕਿਹੋ ਜਿਹਾ ਜਾਂਦਾ ਇਹ ਅਸੀਂ ਖੁਦ ਅੰਦਾਜ਼ਾ ਜਿਹੜਾ ਉਹ ਲਗਾ ਸਕਦੇ ਹਾਂ। ਮੱਥੇ ਟੇਕਣ ਟਿਕਾਉਣ ਤੋਂ ਬਾਅਦ ਅਪਗ੍ਰੇਡ ਭਾਈ ਦੇ ਰੂਪ ਦੇ ਵਿੱਚ ਆਉਣਾ ਅਤੇ ਫਿਰ ਸਿੱਖਾਂ ਦੀਆਂ ਸੰਸਥਾਵਾਂ ਅਤੇ ਸਿੱਖ ਪੰਥ ਦੇ ਉੱਤੇ ਹੀ ਹਮਲਾਵਰ ਹੋ ਕੇ ਜਿਹੜਾ ਉਹ ਇੱਕ ਸਾਰੀ ਗੱਲਬਾਤ ਕਰਨ ਤੋਂ ਬਾਅਦ ਜਿੱਦਾਂ ਕੋਈ ਚੰਗੇ ਬੰਦੇ ਨੂੰ ਕੋਈ ਕੱਪੜੇ ਕੁੱਪੜੇ ਪਵਾ ਦਿਓ ਅਤੇ ਉਹ ਖੰਭੇ ਦੇ ਥੱਲੇ ਖੜ੍ਹ ਕੇ ਅਤੇ ਚੁੱਕ ਚੁੱਕ ਕੇ ਮਿੱਟੀ ਸਵਾਹ ਆਪਣੇ ਸਿਰ 'ਚ ਪਾਉਣ ਲੱਗ ਪਏ, ਸਾਰੀਆਂ ਗੱਲਾਂ ਇਹੋ ਜਿਹੀਆਂ ਕਰਕੇ ਅਤੇ ਮੁੜ ਕੇ ਵਿੱਚੋਂ ਇਹੋ ਜਿਹੀ ਗੱਲ ਕਰ ਦੇਣੀ, ਇਹਦਾ ਇੱਕ ਬੜਾ ਛਾਤਰ ਦਿਮਾਗ ਦਾ ਜਿਹੜਾ ਕੰਮ ਹੈਗਾ। ਸੋ ਇਹ ਦੂਜਿਆਂ ਨੂੰ ਜਿਹੜੇ ਕਿ ਸਿੱਖ ਪੰਥ ਵਾਸਤੇ ਖੜ੍ਹੇ ਨੇ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕਰਕੇ ਕਿ ਉਹ ਏਜੰਸੀਆਂ ਦੇ ਬੰਦੇ ਨੇ ਜੀ, ਉਹ ਇਹ ਜਿਹੜਾ ਉਹਨਾਂ ਨੂੰ ਵਰਤ ਲਿਆ ਜਾਂਦਾ ਕਹਿੰਦਾ ਉਹਨਾਂ ਨੂੰ ਇਹਦੀ ਬਾਣੀ ਮੁਤਾਬਕ, ਪਰ ਇਹ ਖੁਦ ਏਜੰਸੀਆਂ ਦਾ ਇੱਕ ਐਡਾ ਵੱਡਾ ਸੰਦ ਆ, ਐਡਾ ਵੱਡਾ ਟੂਲ ਆ ਕਿ ਏਜੰਸੀਆਂ ਇਹਨੂੰ ਪੂਰੇ ਰੂਪ ਦੇ ਵਿੱਚ ਜਿਹੜਾ ਖਾਲਸਾ ਪੰਥ ਦੇ ਜਾਂ ਸਿੱਖ ਪੰਥ ਦੇ ਜਿਹੜਾ ਖਿਲਾਫ ਪੂਰੀ ਤਰ੍ਹਾਂ ਦੇ ਨਾਲ ਵਰਤ ਰਹੀਆਂ ਨੇ। ਸੋ ਇਹਦੇ ਸ਼ਿਕਾਇ ਹੋਏ ਅੰਮ੍ਰਿਤ ਜਿਹੜੇ ਨੇ ਉਹਨਾਂ ਨੂੰ ਤਾਂ ਨਹੀਂ ਕੁਛ ਕਿਹਾ ਜਾਂਦਾ ਕਿਉਂਕਿ ਉਹ ਜੋ ਕੁਛ ਪੜ੍ਹਾਈ ਪੜ੍ਹਾਉਂਦਾ ਜਾਂ ਜੋ ਕੁਛ ਬੋਲਦਾ ਉਹ ਸਿੱਖ ਪੰਥ ਅਤੇ ਸਿੱਖ ਰਵਾਇਤਾਂ ਦੇ ਬਿਲਕੁਲ ਉਲਟ ਆ। ਉਹ ਇੱਕ ਅਜਿਹੇ ਸਿੱਖ ਪੈਦਾ ਕਰਨ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗਿਆ ਹੋਇਆ ਕਿ ਜਿਹੜੇ ਸਿੱਖ ਥਾਂ ਨੂੰ ਨੀਵੀਂ ਪਾ ਕੇ ਚੱਲਣ ਵਾਲੇ ਹੋਣ, ਉਹ ਇਹੋ ਜਿਹੇ ਸਿੱਖ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਨੇ ਥਾਪੇ ਆ, ਜਿਹੜੇ ਜ਼ੁਲਮ ਦੇ ਖਿਲਾਫ ਲੜ ਸਕਦੇ ਆ, ਜਿਹੜੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾ ਸਕਦੇ ਆ, ਜਿਹੜੇ ਇੱਕ ਤਾਕਤ ਰੱਖਦੇ ਆ ਕਿ ਅਸੀਂ ਜਿਹੜਾ ਸਾਡਾ ਦੁਸ਼ਮਣ ਆ ਉਹਦੇ ਅੱਗੇ ਅਸੀਂ ਸਿਰ ਨਹੀਂ ਝੁਕਾਉਣਾ, ਇਹ ਉਹਨਾਂ ਦੇ ਅੱਗੇ ਉਹਨਾਂ ਏਜੰਸੀਆਂ ਤੋਂ ਉਸ ਸਟੇਟ ਤੋਂ ਪੂਰੀ ਤਰ੍ਹਾਂ ਦੇ ਨਾਲ ਆਪਣੀ ਸੁਰੱਖਿਆ ਲੈ ਕੇ ਅਤੇ ਸਿੱਖ ਪੰਥ ਦੇ ਉਲਟ ਜਿਹੜਾ ਹੈ ਉਹ ਭੁਗਤ ਰਿਹਾ ਹੈਗਾ। ਇੱਥੇ ਗਿਲਾ ਮੈਨੂੰ ਜਿਹੜਾ ਹੈਗਾ ਉਹ ਸ਼੍ਰੋਮਣੀ ਕਮੇਟੀ ਅਤੇ ਜਥੇਦਾਰ ਸਾਹਿਬ 'ਤੇ ਵੀ ਆ ਕਿ ਜਦ ਤੁਹਾਨੂੰ ਦਿਖ ਰਿਹਾ ਕਿ ਸਿੱਖ ਪੰਥ ਦੇ ਵਿੱਚ ਇਹ ਐਡੀ ਵੱਡੀ ਰੰਗਦਾਰ ਸਿਉਂਕ ਲੱਗੀ ਆ, ਇਹਦੇ ਉੱਤੇ ਛਿੜਕਾ ਕਿਉਂ ਨਹੀਂ ਕੀਤਾ ਜਾਂਦਾ ਕਿਸੇ ਤਰ੍ਹਾਂ ਦੇ ਨਾਲ, ਜਾਂ ਤਾਂ ਇਹਨੂੰ ਵੱਖ ਕਰ ਦੇਣਾ ਚਾਹੀਦਾ ਕਿ ਭਾਈ ਹੁਣ ਤੂੰ ਆਪਣਾ ਕੋਈ ਕਲਟ ਕੁਲਟ ਚਲਾ ਲਾ, ਜਿੱਦਾਂ ਜਿਹੜਾ ਇਹਨੇ ਆ ਜਿਹੜਾ ਸੌਦਾ ਸਾਧ ਆ ਇਹਨੇ ਚਲਾਇਆ ਹੋਇਆ, ਕਰੂਗਾ ਇਹ ਉਸੇ ਰਸਤੇ ਉਸੇ ਚੱਲਿਆ ਹੋਇਆ, ਇਹ ਦੂਜਿਆਂ ਦੇ ਉੱਤੇ ਪੁਜਾਰੀਆਂ ਦੇ ਉੱਤੇ ਚੋਟ ਕਰਦਾ, ਪੁਜਾਰੀਆਂ ਦੇ ਉੱਤੇ ਬਹੁਤ ਗੱਲਾਂ ਕਰਦਾ, ਬਹੁਤ ਕੁਛ ਇਹੋ ਜਿਹੀਆਂ ਗੱਲਾਂ ਕਰਦਾ,
पर इहदे डेरे च लोक इहो जिहे जिहड़े उह दिमाग दे बन्ने होए आउंदे आ। कोई मोटरसाइकिल लै आउंदा उह कहिंदा बाबे नूं बिठाउणा इहदे उत्ते ते मेरा मोटरसाइकिल बड़ा वधिया चलूगा। एक कोई ट्रैक्टर लै आउंदा वी भाई ट्रैक्टर दे उत्ते बाबा जी बैठणगे ते साडा ट्रैक्टर बहुत वधिया चलूगा। मैं ते एक बंदे नूं सवाल करता सी कि भाई तेरा ट्रैक्टर बिना डीजल तो ते मोटरसाइकिल पेट्रोल तो बगैर चल जूगा बाबे दे बिठाया। सो इन्नी क साडी मानसिकता हैगी आ। पर साडा निजी इहदे नाल कोई नहीं आ। साडा सवाल ते आम जनता नूं इह आ कि भाई तुसीं इत्थों सिख ते की हो, इत्थे कनेडा च आया पिछे जे लोकां नूं कहिंदा वी भाई तुसीं छुट्टियां छट्टियां कट्टण जाया करो, विच सारा दिन काम ही ना करी जाया करो। ते फिर एक साइड दे उत्ते कहिंदा कि किरत करो। हुण इहनूं बंदा पुछे वी आप ते तूं 5-7 कुत्ते रखे ने, उहनां दे दुआले घुम्मदा, कदी तूं अमरीका ते कदी किते विदेशां दे सिर ते घुम्मदा, तो दूजिआं नूं इह गल दी सलाह दिंदा कि भाई तुसीं किरत करिआ करो। इहनूं बंदा इह पुछे वी सवेर तों शाम तक किहड़ी किरत करदा तूं, तू ना तां सिख पंथ दा प्रमाणित कोई प्रचारक आ कि तैनूं जिहड़ा सिख पंथ दे उल्ट भुगतण वास्ते जिहड़ा एजेंसियां तैनूं वरत रहीआं ने ਉਹਦੇ ਵਾਸਤੇ ਸਾਡੀ ਸਿੱਖ ਕੌਮ ਨੂੰ ਜਿਹੜਾ ਹੈ ਉਹ ਜਾਗਣਾ ਪਏਗਾ, ਖਾਸ ਤੌਰ 'ਤੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਇਹਦੀਆਂ ਭਰਮ ਜੀਆਂ ਗੱਲਾਂ ਦੇ ਵਿੱਚ ਆ ਕੇ ਅਜਿਹੇ ਕਦਮ ਚੁੱਕਦੇ ਨੇ ਕਿ ਉਹ ਸੋਸ਼ਲ ਮੀਡੀਆ 'ਤੇ ਵੀ ਆ ਕੇ ਲੜਦੇ ਨੇ। ਉਹਨਾਂ ਨੂੰ ਗਰੇਜ਼ ਕਰਨਾ ਚਾਹੀਦਾ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਭਾਈ ਇਹੋ ਜਿਹੇ ਲੋਕਾਂ ਦੀ ਸਿੱਖ ਪੰਥ ਨੂੰ ਦੇਣ ਕੀ ਆ। ਇਹ ਹਰ ਚੀਜ਼ 'ਤੇ ਕਿੰਤੂ ਪਰੰਤੂ ਕੀਤਾ ਇਹਨੇ, ਸਰੋਵਰਾਂ 'ਤੇ ਕੀਤਾ, ਬਾਣੀ 'ਤੇ ਕੀਤਾ, ਬਾਣੇ 'ਤੇ ਕੀਤਾ, ਹਰ ਜਗ੍ਹਾ ਦੇ ਉੱਤੇ ਕੀਤਾ। ਇਹਨੇ ਹਰ ਉਹ ਚੀਜ਼ ਨੂੰ ਸਿੱਖ ਪੰਥ ਦੀ ਨੂੰ ਚੈਲੰਜ ਕੀਤਾ ਜਿਹੜੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ। ਅਤੇ ਫਿਰ ਅਸੀਂ ਕੀ ਇਸ ਇਹੋ ਜਿਹੇ ਇਨਸਾਨ ਤੋਂ ਕੀ ਕੁਛ ਭਾਲਦੇ ਹੈਗੇ ਹਾਂ। ਸੋ ਇਹੋ ਜਿਹੀ ਜਿਹੜੀ ਜਿਉਂਕ ਜਾਂ ਇਹੋ ਜਿਹੀ ਕਲਰਫੁੱਲ ਜਿਹੜੀ ਰੰਗਦਾਰ ਸਿਉਂਕ ਲੱਗੀ ਆ ਸਿੱਖ ਪੰਥ ਦੇ ਜਿਹੜੀਆਂ ਸਰਮੌਰ ਸੰਸਥਾਵਾਂ ਨੇ ਉਹਨਾਂ ਨੂੰ ਜ਼ਰੂਰ ਜਿਹੜਾ ਹੈ ਇਸ ਬਾਰੇ ਸੋਚਣਾ ਚਾਹੀਦਾ ਹੈਗਾ ਕਿ ਭਾਈ ਇਹੋ ਜਿਹੀ ਰੰਗਦਾਰ ਸਿਉਂਕ ਵਾਸਤੇ ਕੋਈ ਚੰਗੀ ਦਵਾਈ ਬਣਾ ਕੇ ਛਿੜਕਾਅ ਕਰਨਾ ਪਊਗਾ, ਨਹੀਂ ਤਾਂ ਇਹ ਨੁਕਸਾਨ ਕਰਦੇ ਜਾਣਗੇ। ਅਤੇ ਜਿਹੜੀਆਂ ਬੀਬੀਆਂ, ਬੱਚੇ ਜਾਂ ਜਿਹੜੇ ਕੋਈ ਨੌਜਵਾਨ ਜਾਂ ਬਜ਼ੁਰਗ ਜਾ ਕੇ ਇਹਦੇ ਕੋਲ ਜਾ ਕੇ ਉੱਥੇ ਬਹਿੰਦੇ ਨੇ, ਕਦੀ ਦੇਖਿਆ ਤੁਸੀਂ ਇਹ ਕਿੰਨੇ ਪਰਸੈਂਟ ਬਾਣੀ 'ਚੋਂ ਕਦੀ ਕੋਈ ਕਥਾ ਕਰਦਾ ਤੁਹਾਨੂੰ ਦੇਖਿਆ ਹੋਵੇ ਜਾਂ ਕੀਰਤਨ ਕਰਦਾ ਦੇਖਿਆ ਹੋਵੇ? ਸਾਰੀਆਂ ਕਹਾਣੀਆਂ ਜਾਂ ਆਪਣੇ ਉੱਤੇ ਜਿਹੜੀ ਕੋਈ ਇਹਦੀ ਨਿੱਜੀ ਰੰਜਿਸ਼ ਹੈ ਉਹਨਾਂ ਦੇ ਉੱਤੇ ਆਲੇ ਦੁਆਲੇ ਘੁੰਮ ਕੇ ਇਹ ਜਿਹੜਾ ਉਹ ਚਲੇ ਜਾਂਦਾ ਹੈਗਾ। ਕਦੀ ਕੇਲਿਆਂ ਵਾਲੇ ਦੇ ਵੀਡੀਓ ਪਾਤੀ, ਕਦੀ ਕੁੱਤਿਆਂ ਨਾਲ ਵੀਡੀਓ ਪਾਤੀ, ਕਦੀ ਕਿਸੇ ਆਪਣੇ ਸਾਥੀ ਦੇ ਢਿੱਡ 'ਚ ਘਸੁੰਨ ਮਾਰਦਿਆਂ ਨਾਲ ਵੀਡੀਓ ਪਾਤੀ। ਅਤੇ ਆਹ ਹੁਣ ਤਾਂ ਹੱਦ ਹੋ ਗਈ ਕਿ ਇੱਕ ਦਿਨ ਏਅਰਪੋਰਟ 'ਤੇ ਤੁਰੇ ਜਾਂਦੇ ਨੇ, ਡਿਊਟੀ ਫਰੀ ਦਿਖਾ ਦਿੱਤੀ ਵੀ ਜਿੱਦਾਂ ਬਾਕੀਆਂ ਨੂੰ ਤਾਂ ਪਤਾ ਨਹੀਂ ਭਾਈ ਡਿਊਟੀ ਫਰੀ ਇੱਥੋਂ ਮਿਲਦੀ ਆ। ਜਿਹੜੇ ਸਾਡੇ ਵਰਗਿਆਂ ਨੇ ਸਾਰੀ ਜ਼ਿੰਦਗੀ ਸ਼ਾਇਦ ਸੇਵਨ ਨਾ ਕੀਤਾ ਹੋਵੇ, ਅਸੀਂ 100 ਵਾਰ ਸੋਚਦੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਭਾਈ ਥਾਂ ਨੂੰ ਮੂੰਹ ਕਰਕੇ ਜਾਂ ਸਾਈਡ ਨੂੰ ਹੋ ਕੇ ਜੇ ਕਿਤੇ ਲੰਘਣਾ ਪਵੇ ਭਾਈ ਏਅਰਪੋਰਟ ਤੋਂ ਸਾਈਡ 'ਚ ਤਾਂ ਹੋ ਕੇ ਲੰਘ ਜਾਓ। ਅਤੇ ਇੱਕ ਗੁਰਸਿੱਖੀ ਬਾਣੇ ਦੇ ਵਿੱਚ ਉਂਗਲੀਆਂ ਕਰ ਕਰਕੇ ਭੈੜੇ ਭੈੜੇ ਇਸ਼ਾਰੇ ਕਰਕੇ ਉੱਥੇ ਜਿਹੜਾ ਉਹ ਇਹ ਦੱਸ ਰਿਹਾ ਹੋਵੇ ਵੀ ਭਾਈ ਆਹ ਇੱਥੇ ਡਿਊਟੀ ਫਰੀ ਮਿਲਦੀ ਹੈਗੀ ਆ, ਇਹ ਕੋਈ ਨਵੀਂ ਗੱਲ ਦੱਸਣ ਵਾਲੀ ਆ? ਅਸਲ 'ਚ ਇਹਦਾ ਬਚਪਨ ਜਿਸ ਤਰ੍ਹਾਂ ਦੇ ਨਾਲ ਬੀਤਿਆ ਨਾ, ਇਹਨੇ ਜੋ ਬਚਪਨ 'ਚ ਨਹੀਂ ਕੀਤਾ ਇਹ ਬਚਪਨ ਵਾਲੀਆਂ ਕੁਛ ਹਰਕਤਾਂ ਜਿਹੜੀਆਂ ਨੇ ਉਹ ਵੱਡੇ ਰੂਪ ਦੇ ਵਿੱਚ ਇਸ ਟਾਈਮ ਦੇ ਉੱਤੇ ਕਰਦਾ ਪਿਆ। ਪਰ ਮੈਂ ਹੈਰਾਨ ਹਾਂ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਇਹਨੂੰ ਫੋਲੋ ਕਰਦੇ ਆ, ਜਿਹੜੇ ਇਹਨੂੰ ਸੁਣਦੇ ਆ, ਜਿਹੜੇ ਇਹਦੇ 'ਤੇ ਵਿਸ਼ਵਾਸ ਕਰਦੇ ਹੈਗੇ ਆ। ਸੋ ਇਹ ਤੁਸੀਂ ਮੰਨ ਸਕਦੇ ਹੋ ਕਿ ਇੱਕ ਸਿੱਖ ਪ੍ਰਚਾਰਕ ਦੀ ਇਹ ਦੇਖਿਆ ਕਿ ਉਹ ਡਿਊਟੀ ਫਰੀ ਦੱਸ ਰਿਹਾ ਹੈਗਾ ਜਿੱਦਾਂ ਉਹਨੇ ਪਹਿਲੀ ਵਾਰੀ ਕਿਤੇ ਦੇਖਿਆ ਹੁੰਦਾ? ਹੁਣ ਇਹ ਡਿਊਟੀ ਫਰੀ ਤੱਕ ਤਾਂ ਪਹੁੰਚ ਗਿਆ, ਅੱਗੇ ਕਿੱਥੋਂ ਤੱਕ ਇਹਨੇ ਜਾਣਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਸੋ ਭਾਈ ਇਹ ਜਿਹੜੀ ਸਾਡੀ ਕੌਮ ਨੂੰ ਇਹ ਲੱਗੀ ਜੌਂਕ ਆ, ਜਿਹੜੀਆਂ ਚਿੱਟੀਆਂ ਸਿਉਂਕ ਸੀ ਉਹਨੇ ਵੀ ਬੜਾ ਨੁਕਸਾਨ ਕੀਤਾ, ਅਤੇ ਆ ਜਿਹੜੀ ਰੰਗਦਾਰ ਸਿਉਂਕ ਆ, ਸਭ ਤੋਂ ਵੱਡੀ ਰੰਗਦਾਰ ਸਿਉਂਕ, ਇੱਕ ਇਹਦਾ ਚੇਲਾ ਉਹ ਚੇਲਾ ਜਾਂ ਇਹ ਉਹਦਾ ਚੇਲਾ ਰੱਬ ਜਾਣਦਾ, ਇੱਕ ਨਿਊਜ਼ੀਲੈਂਡ ਬੈਠਾ ਹੋਇਆ, ਇਹ ਇੱਕ ਦੂਸਰੇ ਦੇ ਪਤਾ ਨਹੀਂ ਚੇਲੇ ਨੇ, ਰੱਬ ਜਾਣਦਾ ਕੌਣ ਕਿਹਦਾ ਚੇਲਾ। ਇਹ ਇਹੋ ਜਿਹੇ ਜਿਹੜੀਆਂ ਸਿਉਂਕ ਲੱਗੀ ਆ ਸਿੱਖ ਪੰਥ ਨੂੰ ਰੰਗਦਾਰ, ਇਹਦੇ 'ਤੇ ਸਪੈਸ਼ਲ ਛਿੜਕਾਅ ਦੀ ਲੋੜ ਪੈਣੀ ਆ ਸਾਨੂੰ। ਅਤੇ ਛਿੜਕਾਅ ਜਿਹੜਾ ਨਾ ਉਹ ਇੱਕ ਰੂਪ ਦੇ ਵਿੱਚ ਇੱਦਾਂ ਕਰ ਸਕਦੇ ਹੋ ਭਾਈ ਸੰਗਤੋ, ਜਿਹੜੇ ਤੁਸੀਂ ਕਹਿੰਦੇ ਹੋ ਜੇ ਤੁਸੀਂ ਮੰਨਦੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ, ਅਤੇ ਇਹੋ ਜਿਹੇ ਪ੍ਰਚਾਰਕਾਂ ਨੂੰ ਸੁਣਨਾ ਛੱਡ ਦਿਓ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋ ਲਓ, ਬਾਣੀ ਆਪ ਪੜ੍ਹ ਲਓ, ਇਹ ਤੁਹਾਨੂੰ ਕੀ ਸਿਖਾਉਣਗੇ? ਇੱਥੇ ਬੀਬੀਆਂ ਅੱਧਾ ਪਚੱਧਾ ਕਿਤੇ ਤਿਆਰ ਹੋਈਆਂ, ਕਿਤੇ ਨਿਆਣਿਆਂ ਨੂੰ ਖਿੱਚ ਖਿੱਚ ਕੇ ਜਾ ਕੇ ਬਾਬੇ ਢੱਡੀਆਂ ਵਾਲੇ ਦੇ ਦਰਸ਼ਨ ਕਰਾਉਣ ਤੁਰ ਪੈਂਦੀਆਂ ਨੇ
मैं उन्होंने पूछना चाहना भाई सीख के की आने तो न्याणे आ कुछ सीखे जो ड्यूटी फ्री दिखा रहा आ सीखे जे कुत्तियां वीडियो पा रहा जां सीखे जी केलियां नाल वीडियो पा रहा जां अपने साथियों का ढिड च घसुन मारदा कभी गोलगप्पे खाण लग पैंदा। सो ये जिहड़ियां हरकतां ने ये सिख पंथ ते प्रचारक वालियां बिल्कुल नहीं। सो साडे सिख पंथ नूं बिल्कुल सहिरद होना चाहिए इस मामले दे विच। सो साडी तां ये बेनती आ असी तां साडा तां काम आ कि असी तुहाडियां अखां खोलणियां ने जे खुल जाण एक दो चार दियां वी खुल जाण साडियां खुल्लियां असी गांह खुलवाउणा चाहुंदे आ कि भाई तुसीं इह चीज़ नूं देखो। मेरा वो एरिया काफ़ी देर रहा तो मैं उस परमात्मा का शुक्र कर गुजार करदा पता नहीं मैं महीने च कोई 8-10 वारी तो उस परमेश्वर द्वार वाली सड़क चो लंघदा सी पर पता नहीं रब वालों ही कभी अंदर जाण दी हिम्मत इस करके नहीं पई कि भाई इस साध तो असीं लैणा की आ। उस समय भी हालांकि उदों इहदियां हरकतां इदां दियां नहीं सी पर फिर भी एक तो मन च आया कि एक इंसान आस दी ना तो कोई अवस्था। सो जे किसी की कोई अवस्था हो फिर तुसीं जांदे भी चंगे लगते हो। सो साडा काम है श्री गुरु ग्रंथ साहब नूं मनना श्री गुरु ग्रंथ साहब दे ही अपाशक बनो किसी बंदे दे अपाशक ना बनो यही साडी बेनती आ। उम्मीद करदा तुहानूं साडा अज वाला ये एपीसोड पसंद आएगा लाइक और शेयर कर दिओ अगे तक पहुँचाओ ताकि गल्लां दे आदान प्रदान नाल असीं कुछ अपने जीवन च बदलाव जिहड़ा वह कर सकी। बाकी साडे नाल सारे सियाणे ने अगले किसी एपीसोड च किसी नवीं जोंक किसी नवें जिहड़ा कोई सिख पंथ दे उल्ट चलिया उहदे गलबात करन वास्ते तुहानूं नाल दुबारा हाजरी लवावांगे। सो भै काहू को देतना नैपै मान तान नानक नाम चढ़दी कला तेरे पणे सरबत दा भला। वाहिगुरू जी का खालसा वाहिगुरू जी की फतेह।